ਚੜ੍ਹਦੀ ਕਲਾ ਟਾਈਮ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਵਰਲਡ ਪੰਜਾਬੀ ਨਿਊਜ਼ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਰਿਦਮ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਕੁਝ ਖਾਸ ਹੈਡਲਾਈਨਸ ਤੇ। ਜੈਸਿੰਡਾ ਆਰਡਨ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਨਿਊਜ਼ੀਲੈਂਡ ਆਉਣ ਦਾ ਦਿੱਤਾ ਸੱਦਾ। ਵਿਸ਼ਵ ਸਦਭਾਵਨਾ ਸਮਾਗਮ ਮੌਕੇ ਮੋਦੀ ਦੇ ਸ਼ਾਨਦਾਰ ਸ਼ਾਸਨ ਨੂੰ ਦਰਸਾਉਂਦੀਆਂ 2 ਕਿਤਾਬਾਂ ਵੀ ਕੀਤੀਆਂ ਲਾਂਚ। अर्जेंटीना फुटबॉल मैच ਕੰਪਲੈਕਸ ਦੇ ਬਾਹਰ ਪੁਲਿਸ ਤੇ ਖੇਡ ਪ੍ਰਸ਼ੰਸਕਾਂ ਵਿਚਾਲੇ ਝੜਪ, ਇੱਕ ਵਿਅਕਤੀ ਦੀ ਹੋਈ ਮੌਤ। ਅਮਰੀਕਾ 'ਚ ਕਤਲ ਕੀਤੇ ਪੰਜਾਬੀ ਪਰਿਵਾਰ ਨਿਮਿਤ ਰੱਖਿਆ ਗਿਆ ਕੈਂਡਲ ਵਿਜਲ। ਬੌਬ ਹਾਰਟ ਸਕੁਆਇਰ ਮਰਸਡ ਕੈਲੀਫੋਰਨੀਆ ਵਿਖੇ 6 ਤੋਂ 9 ਅਕਤੂਬਰ ਤੱਕ ਦਿੱਤੀ ਜਾਵੇਗੀ ਸ਼ਰਧਾਂਜਲੀ। ਤੇ ਹੁਣ ਖਬਰਾਂ ਵਿਸਥਾਰ ਨਾਲ। ਨਿਊਜ਼ੀਲੈਂਡ ਦੀ ਪ੍ਰਧਾਨ ਮੰਤਰੀ ਜੈਸਿੰਡਾ ਆਰਡਨ ਨੇ ਆਪਣੇ ਭਾਰਤੀ ਹਮਰੁਤਬਾ ਨਰਿੰਦਰ ਮੋਦੀ ਨੂੰ ਆਪਣੇ ਦੇਸ਼ ਆਉਣ ਦਾ ਸੱਦਾ ਦਿੱਤਾ ਹੈ। ਉਸਨੇ ਵਿਸ਼ਵ ਸਦਭਾਵਨਾ ਸਮਾਗਮ 'ਚ ਹਿੱਸਾ ਲੈਣ ਦੌਰਾਨ ਇਹ ਸੱਦਾ ਦਿੱਤਾ, ਜੋ ਕਿ ਕੀਵੀ ਇੰਡੀਅਨ ਹਾਲ ਆਫ ਫੇਮ ਪੁਰਸਕਾਰਾਂ ਦਾ ਹਿੱਸਾ ਸੀ। ਇਸ ਸਮਾਗਮ ਨੂੰ NID ਫਾਊਂਡੇਸ਼ਨ ਤੇ ਆਕਲੈਂਡ 'ਚ ਇੰਡੀਅਨ ਵੀਕੈਂਡਰ ਦੁਆਰਾ ਸਾਂਝੇ ਤੌਰ ਤੇ ਆਯੋਜਿਤ ਕੀਤਾ ਗਿਆ ਸੀ, ਜਿੱਥੇ ਭਾਰਤੀ ਵਿਦੇਸ਼ ਮੰਤਰੀ S ਜੈਸ਼ੰਕਰ ਦੀ ਮੌਜੂਦਗੀ 'ਚ ਪ੍ਰਧਾਨ ਮੰਤਰੀ ਮੋਦੀ ਦੇ ਵਿਲੱਖਣ ਤੇ ਸ਼ਾਨਦਾਰ ਸ਼ਾਸਨ ਨੂੰ ਦਰਸਾਉਂਦੀਆਂ 2 ਕਿਤਾਬਾਂ ਲਾਂਚ ਕੀਤੀਆਂ ਗਈਆਂ। ਅਰਜਨਟੀਨਾ ਫੁੱਟਬਾਲ ਲੀਗ ਦਾ ਮੈਚ ਦੇਖਣ ਲਈ ਬੀਤੀ ਰਾਤ ਸਟੇਡੀਅਮ 'ਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਖੇਡ ਪ੍ਰਸ਼ੰਸਕਾਂ ਤੇ ਪੁਲਿਸ ਵਿਚਾਲੇ ਝੜਪ ਹੋ ਗਈ। ਇਸ ਝੜਪ 'ਚ ਘੱਟੋ-ਘੱਟ ਇੱਕ ਵਿਅਕਤੀ ਦੀ ਮੌਤ ਹੋ ਗਈ। ਭੀੜ ਨਾਲ ਨਜਿੱਠਣ ਲਈ ਮੈਦਾਨ ਦੇ ਅੰਦਰ ਹੰਝੂ ਗੈਸ ਛੱਡੇ ਜਾਣ ਕਾਰਨ ਮੈਚ ਨੂੰ ਰੋਕਣਾ ਪਿਆ। ਅਧਿਕਾਰੀਆਂ ਤੇ ਚਸ਼ਮਦੀਦਾਂ ਨੇ ਕਿਹਾ ਕਿ ਘਰੇਲੂ ਟੀਮ ਜਿਮਨੇਜ਼ੀਆ YS ਗਰੀਮਾ ਦੇ ਪ੍ਰਸ਼ੰਸਕਾਂ ਨੂੰ ਪਹਿਲਾਂ ਹੀ ਭਰੇ ਸਟੇਡੀਅਮ ਵਿੱਚ ਦਾਖਲ ਹੋਣ ਲਈ ਸੰਘਰਸ਼ ਕਰਨਾ ਪਿਆ ਤੇ ਪੁਲਿਸ ਨੂੰ ਭੀੜ ਨੂੰ ਖੰਡਾਉਣ ਲਈ ਰਬੜ ਦੀਆਂ ਗੋਲੀਆਂ ਤੇ ਅਥਰੂ ਗੈਸ ਦੀ ਵਰਤੋਂ ਕਰਨੀ ਪਈ। ਬੀਤੀ 3 ਅਕਤੂਬਰ ਅਮਰੀਕਾ 'ਚ ਅਗਵਾ ਕੀਤੇ ਇੱਕ ਪੰਜਾਬੀ ਪਰਿਵਾਰ ਦੇ 4 ਮੈਂਬਰਾਂ ਦੇ ਕਤਲ ਕੀਤੇ ਜਾਣ ਤੋਂ ਬਾਅਦ ਜਿੱਥੇ ਪੰਜਾਬ ਵਸਦੇ ਪਰਿਵਾਰਕ ਮੈਂਬਰਾਂ 'ਚ ਸੋਗ ਤੇ ਦੁੱਖ ਹੈ, ਵਿਦੇਸ਼ਾਂ 'ਚ ਵਸਦੇ ਪੰਜਾਬੀ ਭਾਈਚਾਰੇ ਵੱਲੋਂ ਵੀ ਰੋਸ ਪ੍ਰਗਟਾਇਆ ਜਾ ਰਿਹਾ ਹੈ ਤੇ ਹਰ ਪਾਸੇ ਇਸ ਘਟਨਾ ਦੀ ਨਿੰਦਾ ਕੀਤੀ ਜਾ ਰਹੀ ਹੈ। ਉੱਥੇ ਹੀ ਇਸ ਪਰਿਵਾਰ ਦੀ ਆਤਮਿਕ ਸ਼ਾਂਤੀ ਲਈ ਜਕਾਰਾ ਮੂਵਮੈਂਟਸ ਵੱਲੋਂ ਬੌਬ ਹਾਰਟ ਸਕੁਆਇਰ ਮਰਸਡ ਕੈਲੀਫੋਰਨੀਆ ਵਿਖੇ 9 ਅਕਤੂਬਰ ਤੱਕ ਕੈਂਡਲ ਵਿਜ਼ਲ ਪ੍ਰੋਗਰਾਮ ਰੱਖਿਆ ਗਿਆ, ਜਿਸ ਦਾ ਸਮਾਂ ਸ਼ਾਮ 7 ਵਜੇ ਤੱਕ ਰੱਖਿਆ ਗਿਆ। ਪਾਰਲੀਮੈਂਟ ਹਿੱਲ ਤੇ ਇੱਕ ਨਿਊਜ਼ ਕਾਨਫਰੰਸ 'ਚ NDP ਆਗੂ ਜਗਮੀਤ ਸਿੰਘ ਨੇ ਲਿਬਰਲ ਸਰਕਾਰ ਨੂੰ ਮਾਨਸਿਕ ਸਿਹਤ ਪ੍ਰੋਗਰਾਮਾਂ ਲਈ $4.5 ਬਿਲੀਅਨ ਦਾ ਫੰਡ ਪ੍ਰਦਾਨ ਕਰਨ ਦੇ ਆਪਣੇ ਵਿਚਾਰ ਵਾਅਦੇ ਨੂੰ ਪੂਰਾ ਕਰਨ ਦੀ ਅਪੀਲ ਕੀਤੀ। ਜਗਮੀਤ ਸਿੰਘ ਨੇ ਕਿਹਾ ਕਿ ਬਹੁਤ ਸਾਰੇ ਕੈਨੇਡੀਅਨ ਆਪਣੀ ਮਾਨਸਿਕ ਸਿਹਤ ਨਾਲ ਜੂਝ ਰਹੇ ਨੇ ਤੇ ਰਹਿਣ ਸਹਿਣ ਦੀ ਵੱਧ ਰਹੀ ਲਾਗਤ ਲੋਕਾਂ ਦੇ ਤਣਾਅ ਨੂੰ ਵਧਾ ਰਹੀ ਹੈ। Today, we are calling on the government to fulfill their promise to deliver $4.5 billion specifically in funding for mental health. With the pandemic, the cost of living, all the pressures on Canadians, we know that more than ever, people need access to mental health. And to put it very clearly, mental health is health. And for too long, it's not been treated that way. People have incredibly long wait times if they're trying to get access to mental health services. It's extremely costly, difficult to access, and people end up suffering. And many suffer in silence. So today, we're calling on the government to do a number of things. First and foremost is to deliver that funding that was promised. We want to see that happen. We want to see the investment in $4.5 billion over 5 years specifically for mental health. We want to see GST removed from mental health services. This is a concrete measure that can happen immediately, that will have an immediate savings for people trying to access mental health services. It will lower costs, and it also sends a really important message. We remove GST from items, from services we consider essential. Mental health services should be considered essential in that same way. And finally, we want to make sure that it is easier to access mental health services, and the federal government can play a very powerful role in doing that. There is a motion that Gord Johns has presented. It's motion 67, and that's calling for parity to acknowledge that mental health should be treated just as important as or overall physical health. So that's a motion that Gord Johns has before Parliament, and that's something that we're pushing. But we're specifically today calling on the government during this week where we're reflecting on the importance of mental health and the impact of mental illness. We're calling on this government to stop delaying with their promise to deliver $4.5 billion for mental health services. We want to see that happen.
that is a transfer of funds that will make a big difference in people's lives to be able to access mental health. That's our call, that's our demand, and we're using the awareness that's being generated this week as a time to say, you've waited this long, there's no reason for that delay, let's see that investment made, and we're calling for that today. And in addition, we're calling for an additional ask, which is let's also remove the GST off of these services. That's an immediate support, takes some of the cost away, and it makes it easier to access. It also sends a clear message. We believe these are essential services. And that's something important that shows people we recognize the importance of mental health and accessing services. So these are our two fundamental, our two clear asks that we're putting forward today. And maybe Gord can talk a bit about the motion that he's presented. ਸਰੀ ਮਿਊਨਿਸਪਲ ਚੋਣਾਂ ਲਈ ਚੋਣ ਸਰਗਰਮੀਆਂ ਪੂਰੀ ਤਰ੍ਹਾਂ ਤੇਜ਼ ਹੋਈਆਂ ਪਈਆਂ ਨੇ ਤੇ ਇਸ ਵਾਰ ਦੀ ਚੋਣ ਵਿੱਚ ਪਹਿਲੀਆਂ ਚੋਣਾਂ ਤੋਂ ਹਟ ਕੇ ਮੈਦਾਨ 'ਚ ਨਿਤਰੀਆਂ ਬਹੁਤ ਸਾਰੀਆਂ ਸਲੈਂਟਾਂ ਕਾਰਨ ਇਹ ਚੋਣ ਬਹੁਤ ਦਿਲਚਸਪ ਬਣੀ ਹੋਈ ਹੈ। ਇਸੇ ਦੌਰਾਨ ਵੱਖ-ਵੱਖ ਸਲੈਂਟਾਂ ਲੋਕਾਂ ਲਈ ਦਿਲ ਖਿੱਚਵੇਂ ਚੋਣ ਵਾਅਦੇ ਕਰ ਰਹੀਆਂ ਨੇ, ਜਿਸ ਤਹਿਤ ਸਰੀ ਦੇ ਮੌਜੂਦਾ ਮੇਅਰ ਡਗ ਮੈਕੈਲਮ ਨੇ ਐਲਾਨ ਕੀਤਾ ਹੈ ਕਿ ਜੇਕਰ ਉਹ ਮੁੜ ਸਰੀ ਦੇ ਮੇਅਰ ਬਣਦੇ ਨੇ ਤਾਂ ਆਉਂਦੇ 4 ਸਾਲਾਂ ਲਈ ਪ੍ਰਾਪਰਟੀ ਟੈਕਸ वर्तमान दर 2.9% ਤੇ ਹੀ ਰੱਖਿਆ ਜਾਵੇਗਾ। ਮੇਅਰ ਡਗ ਮੈਕੈਲਮ ਦਾ ਕਹਿਣਾ ਹੈ ਕਿ ਪਿਛਲੀ ਚੋਣ ਦੌਰਾਨ ਕੀਤੇ ਬਹੁਤ ਸਾਰੇ ਵਾਅਦੇ ਉਹ ਪਹਿਲਾਂ ਹੀ ਪੂਰੇ ਕਰ ਚੁੱਕੇ ਨੇ ਤੇ ਅਗਲੀ ਟਰਮ ਲਈ ਚੋਣ ਜਿੱਤਣ ਤੇ ਉਹਨਾਂ ਦੀ ਟੀਮ ਰਹਿੰਦੇ ਕੰਮ ਵੀ ਪੂਰੇ ਕਰ ਦੇਵੇਗੀ। It's looking forward to the election, and we've done so many good things over the last 4 years. Everything we promised, we got done. I think cost of living somewhere around 6% right now. But we wanted to give our community, the residents, a break, and so we're going to freeze them at 2.9% increase in each of the 4 years. Well, we have already done our budgets, and we've worked out what we're going to do. We have a capital program where we get money from developers, more in the capital program, and then the taxes are towards our operating costs. ਉਹ ਵਾਲੇ ਪ੍ਰੋਜੈਕਟ ਜਿਹੜੇ ਕਹੇ ਜਾਂਦੇ ਸੀ ਕਿ 15 ਸਾਲ ਲੱਗਣਗੇ, ਸਰੀ ਪੁਲਿਸ ਦਾ ਅੱਜ 3 ਸਾਲਾਂ ਦੇ ਵਿੱਚ 300 ਪੁਲਿਸ ਆਫੀਸਰ ਸਰੀ ਪੁਲਿਸ ਡਿਪਾਰਟਮੈਂਟ ਦੇ ਲਈ ਕੰਮ ਕਰ ਰਿਹਾ, 200 ਪੁਲਿਸ ਆਫੀਸਰ ਪੈਟਰੋਲਿੰਗ ਕਰ ਰਿਹਾ ਆ। ਉਹਦੇ ਤੋਂ ਬਾਅਦ ਅਗਲੇ 2023 ਤੱਕ ਜਿਹੜੀ ਟ੍ਰਾਂਜੀਸ਼ਨ ਹੈ ਕੰਪਲੀਟ ਹੋ ਜਾਏਗੀ। ਸਰੀ ਸਕਾਈ ਟ੍ਰੇਨ ਅਨਦਰ $4 ਬਿਲੀਅਨ ਦਾ ਪ੍ਰੋਜੈਕਟ LRT ਕੈਂਸਲ ਕਰਕੇ ਸਕਾਈ ਟ੍ਰੇਨ ਦੀ ਜਿਹੜੀ ਕੰਸਟਰਕਸ਼ਨ ਹੈ ਉਹ ਸਟਾਰਟ ਹੋ ਗਈ। ਫੁੱਲੀ ਫੰਡਡ ਪ੍ਰੋਜੈਕਟ ਹੈਗਾ up to $4 ਬਿਲੀਅਨ। ਸੋ ਪ੍ਰੋਪਰ ਕੰਪਲੀਟ। ਉਹਦੇ ਤੋਂ ਬਗੈਰ ਛੋਟੇ ਜਿਹੜੇ ਕੰਮ ਆ, ਚਾਹੇ ਉਹਦੇ ਵਿੱਚ ਵਾਕਿੰਗ ਟਰੈਕਸ ਬਣਾਉਣੇ ਨੇ, ਨਵੀਆਂ ਸੌਕਰ ਫੀਲਡਸ ਬਣਾਉਣੀਆਂ ਨੇ, ਨਿਊਟਨ ਰੈਕ ਸੈਂਟਰ $150 ਮਿਲੀਅਨ। ਸਾਨੂੰ ਕਿਹਾ ਜਾਂਦਾ ਸੀ ਕਿ ਨਿਊਟਨ ਦੇ ਵਿੱਚ ਲੈਂਡ ਨਹੀਂ ਹੈਗੀ, ਤੁਸੀਂ ਹੁਣ ਨਿਊਟਨ 'ਚ ਰੈਕ ਸੈਂਟਰ ਬਣ ਨਹੀਂ ਸਕਦਾ। ਲੈਂਡ ਵੀ ਲਈ 7 ਏਕੜ ਪ੍ਰਾਈਮ ਸਪੌਟ ਤੇ। ਉਹਦੇ ਤੋਂ ਬਾਅਦ ਕੰਸਟਰਕਸ਼ਨ ਸਟਾਰਟ ਹੋ ਰਹੀ ਹੈ $150 ਮਿਲੀਅਨ ਪੂਰਾ ਬਜਟ ਦੇ ਵਿੱਚ ਅਗਲੇ 4 ਸਾਲ ਦੇ ਵਿੱਚ। ਵਾਟ ਅਬਾਊਟ ਦ ਨਿਊਟਨ? ਉੱਥੇ ਤੇ LRT ਆਉਣੀ ਸੀ, ਉਹ ਧਰੀ ਧਰਾਈ ਰਹਿ ਗਈ। ਉੱਥੇ ਅਗਲੇ ਕਈ ਸਾਲ ਹੁਣ ਕੋਈ ਸਕੋਪ ਨਹੀਂ ਹੈਗਾ, ਉੱਥੇ ਕੀ ਕਰੋਗੇ? ਨਹੀਂ, ਸਾਡੀ ਪਹਿਲੀ ਪ੍ਰਾਇੋਰਟੀ ਆ ਟ੍ਰਾਂਜ਼ਿਟ ਨੂੰ ਲੈ ਕੇ ਕਿ ਅਸੀਂ ਰਾਈਟ ਵੇ ਜਿਹੜਾ ਸਰੀ ਸਿਟੀ ਸੈਂਟਰ ਤੋਂ ਜਿਹੜੀ ਆਪਣੀ ਲਾਈਨ ਹੈਗੀ ਸਕਾਈ ਟ੍ਰੇਨ ਦੀ, ਉਹ 72 ਐਵ ਕਿੰਗ ਜਾਰਜ ਦੇ ਉੱਪਰ 72 ਐਵਨਿਊ ਤੱਕ ਉਹਦੀ ਐਕਸਟੈਂਸ਼ਨ ਤੇ ਕੰਮ ਕਰਾਂਗੇ। ਮੈਂ ਕਾਉਂਸਲ ਦੇ ਵਿੱਚ ਹੈ ਨਹੀਂ ਗੀ, ਸੋ ਮੈਂ ਤਾਂ ਹਜੇ ਕੈਂਡੀਡੇਟ ਖੜੀ ਹੋਈ ਹਾਂ। ਸੋ ਆਈ ਹੈਵ ਨੋ ਇੰਟਰਸਟ ਦੀ ਕਾਉਂਸਲ ਦੀ ਮੀਟਿੰਗ ਦੇ ਵਿੱਚ ਕੀ ਹੋਇਆ ਸੀਗਾ। She's not in any way related to the city other than the fact she happens to want to put her name forward to run. I encourage anybody out there that would like to run for council to put their name forward. So there is certainly no conflict in this. You know, that's a statement that's, you know, irresponsible for anybody, especially if they're a councillor, to make. And there's all types of developers. They're all treated fairly. Our agenda is where we have 50 probably different developers in the last council meeting putting through 50 items. That's all done by our staff. We don't get involved in that part of the development and so forth. I have leased honeybees to blueberry growers in Surrey for 40 years. So I'm known and trusted, and I represent the farming community. And prior to beekeeping, I was a police officer as well with the Burnaby RCMP and the City of New Westminster City Police. ਕੈਨੇਡਾ ਦੇ ਸ਼ਹਿਰ ਬਰੈਂਪਟਨ 'ਚ ਦੁਸ਼ਹਿਰੇ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਬਰੈਂਪਟਨ 'ਚ ਦੁਸ਼ਹਿਰੇ ਦਾ ਤਿਉਹਾਰ ਅਜਿਹੇ ਸਮੇਂ 'ਚ ਮਨਾਇਆ ਗਿਆ ਜਦੋਂ ਇੱਕ ਦਿਨ ਪਹਿਲਾਂ ਇੱਥੇ ਕਥਿਤ ਨਫ਼ਰਤੀ ਅਪਰਾਧ ਦਾ ਮਾਮਲਾ ਸਾਹਮਣੇ ਆਇਆ ਸੀ,
ਕੈਨੇਡਾ 'ਚ ਕਿਸੇ ਵੀ ਹਿੰਦੂ ਧਾਰਮਿਕ ਸਮਾਗਮ ਦਾ ਇਹ ਸਭ ਤੋਂ ਵੱਡਾ ਇਕੱਠ ਸੀ। ਦੁਸ਼ਹਿਰੇ ਤੇ ਵੱਡੀ ਗਿਣਤੀ 'ਚ ਭਾਰਤੀ ਇਕੱਠੇ ਹੋਏ। ਸਾਰਿਆਂ ਨੇ ਰਾਮਲੀਲਾ ਦਾ ਆਨੰਦ ਮਾਣਿਆ ਤੇ ਆਤਿਸ਼ਬਾਜ਼ੀ ਵੀ ਕੀਤੀ ਗਈ। ਬਰੈਂਪਟਨ 'ਚ ਹਿੰਦੂ ਸਭਾ ਦੇ ਮੰਦਿਰ ਵਿੱਚ ਦੁਸ਼ਹਿਰੇ ਮੌਕੇ ਇਹ ਸ਼ਾਨਦਾਰ ਸਮਾਗਮ ਕਰਵਾਇਆ ਗਿਆ। ਇਸ ਦੇ ਨਾਲ ਹੀ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਨੇ ਵੀ ਇਸ ਦੁਸ਼ਹਿਰੇ ਦੇ ਜਸ਼ਨ 'ਚ ਹਿੱਸਾ ਲਿਆ। ਇੱਕ ਤਾਂ ਜੀ ਅਸੀਂ ਰਾਵਣ ਦੇਖਣ ਆਏ ਆ ਜੀ ਤੇ ਨਾਲੇ ਅਸੀਂ ਰਾਮਲੀਲਾ ਦੇਖਣ ਆਏ ਆ ਜੀ ਤੇ ਬੱਚੇ ਨੂੰ ਦਿਖਾਉਣ ਆਏ ਆ ਕਿ ਕਿੱਦਾਂ ਹੁੰਦਾ ਹੈ ਜੀ। ਡਿਫਰੈਂਟ ਲੱਗਦਾ ਜੀ ਕਿਉਂਕਿ ਆਪਾਂ ਬਹੁਤ ਟਾਈਮ ਹੋ ਗਿਆ ਇੰਡੀਆ 'ਚ ਵੀ ਨਹੀਂ ਦੇਖਿਆ ਤੇ ਇੱਥੇ ਕਾਫੀ ਟਾਈਮ ਬਾਅਦ ਦੇਖਣ ਆਇਆ ਤਾਂ ਇਟ ਇਜ਼ ਰੀਅਲੀ ਐਕਸਾਈਟਿੰਗ। ਹਾਂਜੀ ਬਾਕੀ ਇੰਡੀਆ 'ਚ ਵੀ ਦੇਖਦੇ ਸੀ ਅਸੀਂ ਰਾਮਲੀਲਾ। ਹਾਂਜੀ ਇੱਥੇ ਬਹੁਤ ਵਧੀਆ ਲੱਗਦਾ। ਇੰਡੀਆ 'ਚ ਵੀ ਦੇਖਦੇ ਸੀਗੇ ਜੀ, ਅਸੀਂ ਇੰਡੀਆ 'ਚ ਵੀ ਦੇਖਦੇ ਸੀਗੇ, ਇੱਥੇ ਵਧੀਆ ਲੱਗਿਆ ਸਾਨੂੰ। हम अपने बच्चों को समझाना चाहते हैं कि हमारी संस्कृति क्या है। हम अपने ऋषियों को धन्यवाद देते हैं कि जिन्होंने ये परंपराएं चलाई और हम उन्हीं परंपराओं को भारत से यहाँ प्रस्तुत कर रहे हैं ताकि हमारे बच्चे सीखें। और हमारे बड़े बुजुर्गों को अच्छा लगता है कि जब ये वास्तविकता में बच्चों को दिखाते हैं तो घर जाके उनको समझा सकते हैं, उनके प्रश्नों के उत्तर दे सकते हैं। पेरेंट्स और बच्चे पूरा परिवार संयुक्त होकर पार्टिसिपेट कर रहा है। जहाँ एक तरफ बच्चा बना हुआ है जामवंत, वहीं मम्मी बनी हुई है डांसर, कहीं एक बार तरफ मैं हूँ सीता, मेरा बेटा है लक्ष्मण। सो एवरीबडी इज इन्वॉल्व एंड आई लव द सेकंड जनरेशन इंडियंस। दे हैव आल्सो गिवन डायलॉग्स, यू विल लिसन टू इट ड्यूरिंग द रामलीला। आपको ऑब्वियसली एक्सेंट सुनाई देगी उनकी हिंदी में, बट द बेस्ट पार्ट इज द इन्वॉल्वमेंट ऑफ द कम्युनिटी। इंडो कनेडियन आर्टिस्ट हु कम टुगेदर। 1.5 महीने से ज्यादा की रिहर्सल्स, बहुत सारे लोग बीमार पड़े, बहुत सारे लोग थक गए, एग्जॉस्ट हो गए, बट स्टिल यू सी द एनर्जी, इट्स देयर। दैट्स स्पेशल फॉर मी। जो यहाँ के बच्चे होते हैं जब वो पहली बार आते हैं तो वो जय श्री राम भी हिचक के बोलते हैं, फिर थोड़ी देर बाद आपको वो वानर की कॉस्ट्यूम पहने, पूंछ लटकाए, गदा लिए भागते हुए दिखाई देते हैं। इट्स द मोस्ट इंपॉर्टेंट एस्पेक्ट ऑफ द होल थिंग इज टू एक्सेप्ट द फैक्ट दैट हाउएवर यू आर ड्रेस्ड, हाउएवर यू लुक, व्हाट यू रिप्रेजेंट, द की पार्ट इज व्हाट लाइज विद इन यू। आप कैसे हैं, बहुत अच्छे भव्य दिखने वाले सुंदर, पर आपकी आत्मा क्लीन नहीं है देन देयर इज नो पॉइंट। तो हमारी जो वानर सेना है वो भी उतनी स्पेशल है, लंका टीम की छोटी छोटी लड़कियां हैं वो भी बड़ी स्पेशल हैं, एंड आई थिंक दिस हेल्प्स मी stay connected to my roots. It's also in tribute to my grandmother. So मेरी दादी जी ने मुझे इससे कनेक्ट किया था और मुझे ऐसा लगता है कि जो यहाँ के बच्चे हैं सेकंड जनरेशन, उनसे हमें एस्टैब्लिशमेंट करने में, एक कनेक्शन एस्टैब्लिश करने में बहुत हेल्प होती है। अच्छा लग रहा है अपने भारत जैसा इधर माहौल देख के, क्योंकि भारत में भी मेरे को दशहरा बहुत अच्छा लगता था, तो इसीलिए इधर आके बहुत अच्छा लग रहा है। और मैं ये कहना चाहता हूँ कि अपने अंदर की बुराइयों को आज के दिन खत्म करके भगवान राम का नाम लेके अच्छी चीजें करनी चाहिए। मेरे को यहाँ पे आए हुए 4 साल हो गए हैं कनाडा। मैं इंडिया विद अगेन न्यू एंड आई एम सेलिब्रेटिंग दिस ओकेजन आफ्टर 4 years एंड बिलीव मी इट्स स्टिल फीलिंग द सेम इंडियन वाइब्स। I love it. Like मैं स्पेशली स्कारबरो से ट्रैवल करके आया हूँ। It take us like 1 hour and more than that. But still हम आए हैं क्योंकि हमारा आज मन था and हमें ये वर्थेबल पूरा लग रहा है and we are feeling very good. पार्किंग लॉट फुल हो चुका है, अब लोग साइड स्ट्रीट्स में पार्किंग कर रहे हैं। हमने पुलिस से निवेदन किया है कि उनको टिकटें ना दें क्योंकि वो पैदल चल के आएंगे इनको देखने के लिए। हम ये लोगों को और बच्चों को ये संदेश देना चाहते हैं कि हर एक इंडिविजुअल में विकृतियां हैं। किसी में लोभ की विकृति है, किसी में मान जानने की विकृति है, किसी में अपनी अपनी तरीके, वो इंडिविजुअल ही जानता है कि क्या है। तो हम इस माध्यम से ये संदेश देना चाहते हैं कि आप उस विकृति को पहचानिए और उसके ऊपर विजय पाने की चेष्टा करिए। सो दैट विल बी द विक्ट्री ऑफ गुड ओवर द इविल। ਪਾਰਲੀਮੈਂਟ ਹਿੱਲ ਤੇ ਪੱਤਰਕਾਰਾਂ ਨਾਲ ਗੱਲ ਕਰਦੇ ਹੋਏ ਸਿਹਤ ਮੰਤਰੀ ਜੀਨ ਯਵੇਸ ਡੁਕਲੋਸ ਨੇ ਸ਼ੂਗਰ ਦੀ ਰੋਕਥਾਮ ਤੇ ਇਲਾਜ ਤੇ ਸੰਘੀ ਸਰਕਾਰ ਦੇ ਰਾਸ਼ਟਰੀ ਢਾਂਚੇ ਦੀ ਘੋਸ਼ਣਾ ਕੀਤੀ। ਉਹਨਾਂ ਦੇ ਨਾਲ ਹੀ ਲਿਬਰਲ ਐਮਪੀ ਸੋਨੀਆ ਸਿੱਧੂ ਵੀ ਸ਼ਾਮਲ ਹੋਏ, ਜਿਸ ਨਾਲ ਫਰੇਮਵਰਕ ਸਥਾਪਿਤ ਕਰਨ ਲਈ ਪ੍ਰਾਈਵੇਟ ਮੈਂਬਰ ਬਿੱਲ ਜੂਨ 2021 ਵਿੱਚ ਪਾਸ ਕੀਤਾ ਗਿਆ ਸੀ। ਡੁਕਲੋਸ ਨੇ ਕਿਹਾ ਕਿ ਫਰੇਮਵਰਕ ਦਾ ਮਤਲਬ ਹੈ ਕਿ ਕੈਨੇਡਾ ਵਿੱਚ ਡਾਇਬੀਟੀਜ਼ ਲਈ ਇੱਕ ਤਾਲਮੇਲ ਵਾਲਾ ਜਵਾਬ ਹੋਵੇਗਾ ਜੋ ਹਰੇਕ ਲਈ ਸਿਹਤ ਦੇ ਨਤੀਜਿਆਂ 'ਚ ਸੁਧਾਰ ਕਰੇਗਾ। Earlier today, our government tabled a framework for diabetes in Canada. This marks a very important milestone in the way Canada addresses a chronic disease that affects over 3 million Canadians. Supporting those living with diabetes has been and continues to be a priority for our government. In Budget 2021, we announced $10 million over 5 years for the Diabetes Challenge to help surface novel approaches for diabetes prevention and promote the development and testing of new interventions to reduce the risk associated with type 2 diabetes.
Budget 2021 also announced $25 million over 5 years for type 1 and type 2 diabetes monitoring and prevention, and to work towards the development of a national framework for diabetes. We know that diabetes is a complex disease, and there is still significant work ahead to ensure better health outcomes for those affected, which is why we are here today. The framework provides a common direction to help align efforts and to make a meaningful difference in the lives of all those living with diabetes. We also know that Indigenous peoples are diagnosed with diabetes at a younger age and tend to have more severe symptoms and to have more difficulty having access to appropriate healthcare services, and therefore face higher rates of complications and experience poor treatment outcomes. That is why an Indigenous-led engagement process is currently underway with Indigenous peoples, communities and organizations, which will help identify priorities and address diabetes in First Nations, Inuit and Métis populations. Before I turn to MP Sidhu, I want again to recognize her very, very hard work and for advocacy and success in championing this issue in the House, and congratulate Sonia for all the hard work she has done with many others to bring this framework to life. Finally, I also want to thank dearly and very sincerely all of the individuals and organizations who have shared their knowledge and insights to help shape this work, including Diabetes Canada and JDRF, who are here with us today, and representatives of which will speak in a moment. ਕੈਨੇਡਾ ਵਿੱਚ ਕਈ ਪ੍ਰਵਾਸੀ ਮਜ਼ਦੂਰ ਬਿਨਾਂ ਕਾਗਜ਼ਾਂ ਦੇ ਸਾਲਾਂ ਤੋਂ ਰਹਿ ਰਹੇ ਨੇ। ਉਹਨਾਂ ਨੂੰ ਪੱਕਾ ਕਰਨ ਲਈ ਕੁਝ ਕਦਮ ਚੁੱਕਣ ਦੀ ਮੰਗ ਲਗਾਤਾਰ ਹੁੰਦੀ ਰਹਿੰਦੀ ਹੈ, ਪਰ ਮਾਹਰਾਂ ਮੁਤਾਬਕ ਅਨਡਾਕੂਮੈਂਟਡ ਫੋਰਨ ਵਰਕਰ ਵਾਸਤੇ ਹਾਲੇ ਤੱਕ ਪ੍ਰਣਾਲੀ 'ਚ ਕੋਈ ਅਹਿਮ ਬਦਲਾਅ ਨਹੀਂ ਲਿਆਂਦੇ ਗਏ, ਜਿਸ ਕਾਰਨ ਪ੍ਰਵਾਸੀ ਮਜ਼ਦੂਰਾਂ ਨੂੰ ਬਹੁਤ ਖੱਜਲ ਖੁਆਰ ਹੋਣਾ ਪੈ ਰਿਹਾ ਹੈ। ਜਿਹੜੀ ਕਹਿ ਲਓ ਕਿ ਇਮੀਗ੍ਰੇਸ਼ਨ ਵੱਲੋਂ IRCC ਵੱਲੋਂ ਜਾਂ ਇਮੀਗ੍ਰੇਸ਼ਨ ਮਿਨਿਸਟਰ ਆਨਰੇਬਲ ਸ਼ੌਨ ਫਰੇਜ਼ਰ ਵੱਲੋਂ ਜਸਟ ਇੱਕ ਸਿੰਪਲ ਟਵੀਟ ਹੀ ਹੁੰਦਾ ਕਿ ਹਜੇ ਉਹ ਜਸਟ ਦੇ ਆਰ ਥਿੰਕਿੰਗ ਅਬਾਊਟ ਸਮਥਿੰਗ, ਹੈ ਨਾ। ਕੋਈ ਵੀ ਟਵੀਟ ਕਰ ਸਕਦਾ ਵੀ ਹਾਂ ਵੀ ਸਾਡਾ ਇਦਾਂ ਦਾ ਕੁਝ ਪਲਾਨ ਚੱਲ ਰਿਹਾ, ਤੇ ਜਿਵੇਂ ਆਪਾਂ ਰੌਲਾ ਪਾ ਦਿੰਦੇ ਹਾਂ ਕਿ ਵੀ ਹਾਂ ਇਹ ਚੀਜ਼ ਆ ਰਹੀ ਹੈ, ਤੇ ਇਸ ਪ੍ਰੋਬਲਮ ਕੀ ਹੁੰਦੀ ਕਿ ਸਟੂਡੈਂਟ ਦੇ ਸਪੋਜ਼ ਕਰੋ ਆਪਣੇ ਆਪ ਆਪਣੇ ਉਹਨੇ ਪਹਿਲਾਂ ਹੀ ਕੁਝ ਪਲਾਨਸ ਕੀਤੇ ਹੁੰਦੇ ਕਿ ਵੀ ਹਾਂ ਮੈਂ ਆਪਣੀ PR ਵਾਸਤੇ ਮੰਨ ਲਓ ਮੈਂ IELTS ਦੀ ਪ੍ਰੈਪਰੇਸ਼ਨ ਕਰਨੀ ਹੈ, ਮੈਂ 8777 ਬੈਂਡਸ ਲੈਣੇ ਆ, ਜਾਂ ਫਿਰ ਮੈਂ ਦੂਜੀ ਪ੍ਰੋਵਿੰਸ ਮੂਵ ਹੋਣਾ ਸੋ ਦੈਟ ਕਿ ਉੱਥੇ ਮੇਰੀ PNP ਈਜ਼ੀਅਰ ਹੋ ਜਾਏ। ਬਟ ਜਦ ਇਦਾਂ ਦੀ ਜਸਟ ਅਨਾਉਂਸਮੈਂਟਸ ਹੁੰਦੀ ਹੈ ਜਿਸ 'ਚ ਕੋਈ ਕੰਕਰੀਟ ਇਨਫੋਰਮੇਸ਼ਨ ਨਹੀਂ ਹੁੰਦੀ, ਔਰ ਉਤੋਂ ਕੋਈ ਵੀ ਚਾਹੇ ਏਜੰਟਸ ਕੰਸਲਟੈਂਟਸ ਵਾਟਸਐਵਰ ਆਪਾਂ ਥੋੜਾ ਇਹਨੂੰ ਜ਼ਿਆਦਾ ਪ੍ਰਮੋਟ ਕਰ ਦਿੰਦੇ ਹਾਂ, ਉਸ 'ਚ ਹੁੰਦਾ ਕਿ ਸਟੂਡੈਂਟ ਇੱਕ ਕੰਫਰਟ ਜ਼ੋਨ 'ਚ ਆ ਜਾਂਦਾ। ਤੁਸੀਂ ਇਹਨੂੰ ਇੱਕ ਹੋਰ ਨਾਮ ਵੀ ਦੇ ਸਕਦੇ ਹੋ, ਫਿਰ ਉਹ ਬੇਸਿਕਲੀ ਕੰਮ ਕਰ ਰਿਹਾ ਹੀ ਔਰ ਸ਼ੀ ਇਜ਼ ਸਟਿਲ ਇਨਸਾਈਡ ਕੈਨੇਡਾ, ਬਟ ਜਿਹੜਾ ਕੰਮ ਕਰ ਰਿਹਾ ਉਹ ਐਜ਼ ਅ ਇਲੀਗਲ ਹੋ ਕੇ ਕਰ ਰਿਹਾ। ਸੋ ਇਲੀਗਲ ਮੀਨਸ ਅਨਡਾਕੂਮੈਂਟਡ ਵਰਕਰ। ਇਸ 'ਚ ਜਿਵੇਂ ਇੱਕ ਹੋਰ ਕੈਟੇਗਰੀ ਦੇਖ ਲਓ, ਫੋਰ ਐਗਜ਼ਾਮਪਲ ਕੋਈ ਟੈਂਪਰੇਰੀ ਫੋਰਨ ਵਰਕਰ ਇੱਥੇ LMI ਤੇ ਆ ਰਿਹਾ, ਬਟ ਡਿਊ ਟੂ ਸਰਟਨ ਰੀਜ਼ਨ ਉਹਦੀ ਐਮਪਲੋਇਰ ਨਾਲ ਨਹੀਂ ਬਣੀ, ਹੈ ਨਾ। ਐਮਪਲੋਇਰ ਨੇ ਉਹਨੂੰ ਕਹਿ ਲਓ ਐਕਸਪਲੋਇਟ ਕਰਨਾ ਸ਼ੁਰੂ ਕਰਤਾ, ਜੋ ਉਹਦੀ ਜੌਬ ਡਿਊਟੀ ਸੀ ਉਸ ਤੋਂ ਜ਼ਿਆਦਾ ਕੰਮ ਕਰਵਾਉਣਾ ਸ਼ੁਰੂ ਕਰਤਾ, ਤੇ ਫਿਰ ਇੱਕ ਪੁਆਇੰਟ ਤੇ ਇੰਨਾ ਕਹਿ ਲਓ ਕਿ ਕਲੇਸ਼ ਵੱਧ ਗਿਆ ਕਿ ਜਿਹੜਾ ਐਮਪਲੋਈ ਉਹ ਕਹਿੰਦਾ ਕਿ ਯਾਰ ਜੋ ਮਰਜ਼ੀ ਹੋ ਜਾਏ ਮੈਂ ਇਹਦੇ ਨਾਲ ਕੰਮ ਨਹੀਂ ਕਰਨਾ ਐਂਡ ਮੈਂ ਹੁਣ ਆਪਣਾ ਜਾ ਰਿਹਾ, ਕਿਉਂਕਿ ਨਾ ਉਹ ਕਲੋਜ਼ ਵਰਕ ਪਰਮਿਟ ਹੁੰਦੇ। ਕਲੋਜ਼ ਵਰਕ ਪਰਮਿਟ ਤੇ ਐਨੀਵੇਜ਼ ਇੰਡੀਵਿਜੂਅਲ ਕੋਈ ਵੀ ਉਸ ਪਰਟੀਕੂਲਰ ਐਮਪਲੋਇਰ ਤੋਂ ਛੱਡ ਕੇ ਕਿਸੇ ਹੋਰ ਜਗ੍ਹਾ ਜੌਬ ਨਹੀਂ ਕਰ ਸਕਦਾ। ਤੇ ਜਦੋਂ ਇਦਾਂ ਦੀ ਸਿਚੁਏਸ਼ਨ ਹੁੰਦੀ ਹੈ ਕਿ ਜਿਹੜਾ ਬੰਦੇ ਨੇ ਜੌਬ ਵੀ ਛੱਡਤੀ, ਉਹ ਕੰਟਰੀ ਲੀਵ ਵੀ ਨਹੀਂ ਕਰ ਰਿਹਾ, ਬਟ ਸਮਹਾਓ ਉਹ ਇੱਥੇ ਰਹਿ ਰਿਹਾ, ਚਾਹੇ ਉਹ ਲੁੱਕ ਕੇ ਰਹਿ ਰਿਹਾ, ਚਾਹੇ ਉਹ ਕਿਤੇ ਕੈਸ਼ ਤੇ ਕੰਮ ਕਰ ਰਿਹਾ, ਸਮਹਾਓ ਹੀ ਸਰਵਾਈਵਡ ਬਾਈ ਹਿਸ ਫਰੈਂਡਸ ਫੈਮਿਲੀ ਗੋਡ ਨੋਸ, ਹੈ ਨਾ, ਤੇ ਉਹ ਇਵੈਂਚੁਅਲੀ ਅਨਡਾਕੂਮੈਂਟਡ ਵਰਕਰ ਹੋ ਜਾਂਦਾ। ਜਿਹੜੀ ਤੁਸੀਂ ਪਟੀਸ਼ਨ ਦੀ ਗੱਲ ਕੀਤੀ ਆਪਾਂ, ਹੈ ਨਾ, ਕੁਝ ਕੁ ਮਹੀਨੇ ਪਹਿਲਾਂ ਪਟੀਸ਼ਨ ਪਾਈ ਸੀਗੀ ਕਿ ਜਿਹੜੇ TR to PR ਵਰਗੇ ਪਾਥਵੇਜ਼ ਆ, ਹੈ ਨਾ, ਕਾਫੀ ਮਤਲਬ ਲੀਨੀਅਨ ਵੇ ਹੁੰਦੇ, ਇੱਦਾਂ ਦੇ ਹੋਰ ਆਉਣੇ ਚਾਹੀਦੇ ਆ ਪਾਥਵੇਜ਼ ਇਮੀਗ੍ਰੇਸ਼ਨ ਦੇ, ਤੇ ਉਹ ਆਪਾਂ ਇਸ ਕਰਕੇ ਪਾਈ ਸੀਗੀ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਖਾਸ ਤੌਰ ਤੇ ਕੋਵਿਡ ਤੋਂ ਪਹਿਲਾਂ ਇੱਕ ਟਾਈਮ ਇੱਦਾਂ ਦਾ ਹੋ ਗਿਆ ਸੀਗਾ ਜਦੋਂ ਇੰਟਰਨੈਸ਼ਨਲ ਸਟੂਡੈਂਟ ਬਹੁਤ ਜ਼ਿਆਦਾ ਨੰਬਰ 'ਚ ਆ ਰਹੇ ਸੀਗੇ, ਪਰ ਉਸ ਲੈਵਲ ਦੀਆਂ ਜੌਬਸ ਨਹੀਂ ਸੀਗੀਆਂ। ਜੌਬ ਸੀਗੀਆਂ ਪਰ ਉਹ ਜੌਬਾਂ ਬਹੁਤ ਲਿਮਿਟਡ ਸੀਗੀਆਂ ਜਿਹੜੀਆਂ ਉਹਨਾਂ ਨੂੰ ਇਮੀਗ੍ਰੇਸ਼ਨ ਦੇ ਵਿੱਚ ਹੈਲਪ ਕਰ ਦੇਣ, ਹੈ ਨਾ। ਨਾ ਫਿਰ ਡੈਸਪਰੇਸ਼ਨ ਜਿੰਨਾ ਟਾਈਮ, ਕਿਉਂਕਿ ਉਹਨਾਂ ਕੋਲ ਲਿਮਿਟਡ ਪੀਰੀਅਡ ਹੀ ਹੈਗਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਦਾ, ਜਿੰਨਾ ਟਾਈਮ ਲੱਗੀ ਜਾਏਗਾ ਉਹਨਾਂ ਦੀ ਡੈਸਪਰੇਸ਼ਨ ਵਧੀ ਜਾਊਗੀ। ਜਿਵੇਂ ਜਿਵੇਂ ਡੈਸਪਰੇਸ਼ਨ ਵਧੇਗੀ ਤਾਂ ਸਾਹਮਣੇ ਵਾਲਾ ਉਹਨਾਂ ਨੂੰ ਐਕਸਪਲੋਇਟ ਕਰੇਗਾ। ਮੇ ਬੀ ਕੋਈ ਪ੍ਰੋਗਰਾਮ ਨਹੀਂ ਵੀ ਉਹਨਾਂ ਨੂੰ ਇਮੀਗ੍ਰੇਸ਼ਨ ਸਿਸਟਮ ਨੂੰ ਐਕਸਪਲੋਇਟ ਕਰ ਲੇਗਾ, ਕੋਈ ਐਮਪਲੋਇਰ ਐਕਸਪਲੋਇਟ ਕਰ ਲੇਗਾ ਵੀ ਮੈਂ ਤੁਹਾਨੂੰ ਸਪੋਰਟ ਕਰੂੰਗਾ ਤੁਹਾਡੀ PR ਐਪਲੀਕੇਸ਼ਨ, ਬਟ ਅਸੀਂ ਇੱਦਾਂ ਵੀ ਦੇਖਦੇ ਹਾਂ ਕਿ ਬਾਅਦ ਚੋਂ 80-90% ਦਾ ਐਮਪਲੋਇਰਸ ਬੈਕਆਊਟ ਕਰ ਜਾਂਦੇ ਆ। ਪਹਿਲੇ ਆਪਣਾ ਸਾਰਾ ਕੰਮ ਕਰਵਾ ਲੈਂਦੇ, ਜਿਵੇਂ ਟਾਈਮ ਹੁੰਦਾ ਸਾਲ ਕੰਪਲੀਟ ਹੋਣ ਨੇੜੇ ਹੁੰਦਾ ਦੈਨ ਦੇ ਸਿੰਪਲੀ ਬੈਕਆਊਟ। ਸੋ ਸਟੂਡੈਂਟ ਨੂੰ ਥੋੜਾ ਜਿਹਾ ਆਪਣਾ ਮੈਚਿਓਰਲੀ ਰੀਡ ਕਰਨਾ ਚਾਹੀਦਾ ਵੀ ਕੀ ਹੈਗਾ ਇਨ ਆਰਡਰ ਟੂ ਅੰਡਰਸਟੈਂਡ ਦ ਫੈਕਟਸ।
ਸੋ ਤਿੰਨ ਚਾਰ ਕੀ ਚੀਜ਼ਾਂ ਮਤਲਬ ਜੇ ਇਹਨਾਂ ਦੇ ਉੱਤੇ ਕੁਝ ਕਿਤੇ ਤਾਂ ਚਲੋ ਕੰਮ ਵੀ ਹੁਣ ਲੱਗਦਾ ਹੋ ਰਿਹਾ ਆ ਤੇ ਸ਼ਾਇਦ ਨਵੰਬਰ ਤੱਕ ਆਊਟਕਮਸ ਵੀ ਆ ਜਾਣਗੀਆਂ, ਪਰ ਜਿਹੜੀਆਂ ਮੈਨੂੰ ਲੱਗਦਾ ਮੇਨ ਜਿਹੜੀਆਂ ਚੀਜ਼ਾਂ ਹੈਗੀਆਂ ਜਿਨ੍ਹਾਂ ਤੇ ਧਿਆਨ ਦੇਣ ਦੀ ਲੋੜ ਆ ਕਿ ਇੱਕ ਤਾਂ ਮੋਰ ਇਮੀਗ੍ਰੇਸ਼ਨ ਦੇ ਪਾਥਵੇਜ਼ TR to PR ਆਰਗੇ ਉਨੇ ਜ਼ਿਆਦਾ ਸੌਖੇ ਆ ਜਾਣ ਸਭ ਨੂੰ ਵਧੀਆ ਇਟਸ ਓਕੇ ਆ, ਪਰ ਜੇ ਉਨੇ ਸੌਖੇ ਵੀ ਨਹੀਂ ਹਨ ਤੇ ਪਰ ਤਾਂ ਵੀ ਹੋਰ ਪਾਥਵੇਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਕਿਉਂਕਿ ਬਹੁਤ ਜ਼ਿਆਦਾ ਲਿਮਿਟਡ ਵੇਜ਼ ਆ ਇਸ ਵੇਲੇ ਇੰਟਰਨੈਸ਼ਨਲ ਸਟੂਡੈਂਟ ਦੇ ਕੋਲ ਪੱਕੇ ਹੋਣ ਲਈ ਐਜ਼ ਕੰਪੇਅਰ ਟੂ ਜਿੰਨੇ ਨੰਬਰ ਦੇ ਵਿੱਚ ਉਹ ਆ ਰਹੇ ਆ। ਸੋ ਉਹਦੇ ਤੇ ਮਤਲਬ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਹੈ। ਤੇ ਦੂਸਰਾ ਅਸੀਂ ਜਿਹੜੀ ਰੀਸੈਂਟਲੀ ਪਟੀਸ਼ਨ ਪਾਈ ਸੀਗੀ ਉਹਦਾ ਇੱਕ ਸੈਕਿੰਡ ਪਾਰਟ ਸੀਗਾ ਕਿ ਵਰਕਿੰਗ ਆਵਰ ਲਿਮਿਟ ਵਧਾਉਣੀ ਚਾਹੀਦੀ ਆ 20 ਤੋਂ 30। ਸੋ ਉਹ ਵੀ ਮਤਲਬ ਬਹੁਤ ਇੰਪੋਰਟੈਂਟ ਚੀਜ਼ ਆ, ਉਹ ਹਜੇ ਲੱਗਦਾ ਨਹੀਂ ਮਤਲਬ ਉਹਦੇ ਤੇ ਕੋਈ ਕੰਮ ਹੋ ਰਿਹਾ ਆ ਜਾਂ ਮਤਲਬ ਸਾਨੂੰ ਲੱਗਦਾ ਕਿ ਉਹਦੇ ਉੱਤੇ ਬਹੁਤ ਜ਼ਿਆਦਾ ਕੰਮ ਕਰਨ ਦੀ ਲੋੜ ਆ। US ਦੇ ਰਾਸ਼ਟਰਪਤੀ ਜੋ ਬਾਈਡਨ ਨੇ ਤੂਫਾਨ ਇਆਨ ਤੋਂ ਠੀਕ ਹੋਏ ਲੋਕਾਂ ਲਈ ਆਪਣਾ ਸਮਰਥਨ ਪ੍ਰਗਟ ਕੀਤਾ ਹੈ। ਤੂਫਾਨ ਇਆਨ ਕਾਰਨ ਘਰਾਂ ਤੇ ਗਲੀਆਂ 'ਚ ਹੜ੍ਹ ਆ ਗਿਆ ਹੈ। ਕੁਝ ਖੇਤਰਾਂ ਨੇ ਰਿਪੋਰਟ ਦਿੱਤੀ ਹੈ ਕਿ ਤੂਫਾਨ ਨੇ ਰਾਜ ਵਿੱਚੋਂ ਲੰਘਣ ਦੇ 4 ਦਿਨਾਂ ਬਾਅਦ ਵੀ ਹੜ੍ਹ ਦਾ ਪਾਣੀ ਵਧਦਾ ਜਾ ਰਿਹਾ ਹੈ। ਸਥਾਨਕ ਅਧਿਕਾਰੀਆਂ ਅਨੁਸਾਰ ਰਾਜ ਵਿੱਚ ਘੱਟੋ-ਘੱਟ 103 ਲੋਕਾਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ ਤੇ $100 ਬਿਲੀਅਨ ਤੋਂ ਵੱਧ ਦਾ ਨੁਕਸਾਨ ਹੋਇਆ ਹੈ ਤੇ ਨਾਲ ਹੀ ਬਾਈਡਨ ਵੱਲੋਂ ਹੋਰ ਪ੍ਰਭਾਵਿਤ ਹੋਏ ਲੋਕਾਂ ਦੀ ਮਦਦ ਕਰਨ ਦਾ ਭਰੋਸਾ ਵੀ ਜਤਾਇਆ ਗਿਆ। You know, more fires have burned in the west and the southwest, burned everything right to the ground than the entire state of New Jersey, as much room as that takes up. And the reservoirs out west are down to almost zero. We're in a situation where the Colorado River looks more like a stream. There's a lot going on. And I think the one thing this has finally ended is a discussion about whether or not there's climate change. We should do something about it. But folks, I also want to, Jill and I have had you all in our prayers, and I mean that sincerely. And we're here today because we wanted to tell you in person that we're thinking of you and we're not leaving. We're not leaving until this gets done. I promise you that. You know, when you walk around here, what's left of Fisherman's Wharf, and you don't have to have much of an imagination to understand that everything is historic, titanic and unimaginable storm just ripped it to pieces. You got to start from scratch, got to move again, and it's going to take a lot of time, not weeks or months. It's going to take years for everything to get squared away in the state of Florida to fully recover and rebuild. We're here today with Governor DeSantis and Senator Rubio and Senator Scott and Congressman Donald. You know, today we have one job and only one job, and that's to make sure the people of Florida get everything that they need to fully, thoroughly recover. We're one of the few nations in the world that on a basis of a crisis we face, we're the only nation that comes out of it better than we went into it. And that's what we're going to do this time around. Come out of it better because this is the United States of America, and I emphasize united. We've seen extraordinary cooperation at every level of government, as the governor has said, and the cooperation began before the storm hit. Number one priority was saving lives. At the request of the governor, I signed an emergency declaration. Let's see if this thing works. Is this one working? I signed an emergency declaration that prepositioned federal assets, including food and water and generators, not only in Florida but in other states, so be ready if the worst happened, and it happened. We also prepositioned the largest number of search and rescue teams ever assembled in the United States. Ever assembled in the United States. And FEMA, the Pentagon, the Coast Guard, other agencies, so we can be ready to respond immediately working with state and local officials. And the search and rescue teams have knocked on nearly 70,000 doors and rescued over 3,800 people. Yesterday, Lee County alone, the search and rescue teams examined 24,000 structures just in this county, making sure we're accounting for everyone who still may be trapped. ਬੰਬ ਸੰਬੰਧੀ ਮਿਲੀ ਧਮਕੀ ਤੋਂ ਬਾਅਦ ਕੈਲਡਨ ਹਾਈ ਸਕੂਲ ਤੇ ਇਸ ਦੇ ਨੇੜੇ ਸਥਿਤ ਵਾਲਮਾਰਟ ਨੂੰ ਖਾਲੀ ਕਰਵਾ ਲਿਆ ਗਿਆ। ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਕੈਲਡਨ OPP ਇੰਸਪੈਕਟਰ ਨੇ ਦੱਸਿਆ ਕਿ ਉਹਨਾਂ ਨੂੰ ਦੁਪਹਿਰ ਸਮੇਂ ਆਈ ਇੱਕ ਫੋਨ ਕਾਲ 'ਚ ਕਿਹਾ ਗਿਆ ਕਿ ਸੈਕੰਡਰੀ ਸਕੂਲ ਤੇ ਇਸ ਦੇ ਨੇੜੇ ਹੀ ਸਥਿਤ ਵਾਲਮਾਰਟ ਸੁਪਰ ਸੈਂਟਰ 'ਚ ਬੰਬ ਹੋ ਸਕਦਾ ਹੈ। ਹਾਲਾਂਕਿ ਪੁਲਿਸ ਵੱਲੋਂ ਕੀਤੀ ਗਈ ਜਾਂਚ ਵਿੱਚ ਵਾਲਮਾਰਟ ਵਿੱਚ ਕੋਈ ਬੰਬ ਨਹੀਂ ਮਿਲਿਆ, ਪਰ ਸਕੂਲ ਵਿੱਚ ਬੰਬ ਹੋਣ ਦੀ ਜਾਂਚ ਕੀਤੀ ਜਾ ਰਹੀ ਹੈ।
ਪੰਜਾਬੀ ਆਰਟ ਐਸੋਸੀਏਸ਼ਨ ਟੋਰਾਂਟੋ ਵੱਲੋਂ ਸਮੇਂ-ਸਮੇਂ ਤੇ ਸੱਭਿਆਚਾਰਿਕ ਰੰਗਮੰਚ ਆਯੋਜਿਤ ਕੀਤੇ ਜਾਂਦੇ ਨੇ। ਪੰਜਾਬੀ ਦੇ ਕਈ ਮਸ਼ਹੂਰ ਨਾਟਕ ਇਸ ਸੰਸਥਾ ਵੱਲੋਂ ਟੋਰਾਂਟੋ ਤੇ ਆਸ-ਪਾਸ ਦੇ ਇਲਾਕਿਆਂ ਵਿੱਚ ਖੇਡੇ ਗਏ, ਜਿਸ ਦਾ ਕਮਿਊਨਿਟੀ ਵੱਲੋਂ ਭਰਪੂਰ ਹੁੰਗਾਰਾ ਮਿਲਦਾ ਰਿਹਾ ਹੈ। ਐਸੋਸੀਏਸ਼ਨ ਦੇ ਪ੍ਰਬੰਧਕ ਬਲਜਿੰਦਰ ਸਿੰਘ ਲੇਲਨਾ ਅਤੇ ਸਰਬਜੀਤ ਸਿੰਘ ਅਰੋੜਾ ਵੱਲੋਂ ਆਉਣ ਵਾਲੇ ਨਾਟਕ ਦੀ ਜਾਣਕਾਰੀ ਸਾਂਝੀ ਕਰਨ ਲਈ ਮੀਡੀਆ ਮਿਲਣੀ ਦਾ ਆਯੋਜਨ ਬੰਬੇ ਪੈਲੇਸ ਵਿਖੇ ਕੀਤਾ ਗਿਆ। ਇਸ ਮੌਕੇ ਬਲਜਿੰਦਰ ਸਿੰਘ ਲੇਲਨਾ ਨੇ ਦੱਸਿਆ ਕਿ 23 ਅਕਤੂਬਰ ਨੂੰ ਸ਼ਾਮ 5:30 ਵਜੇ ਰੋਜ਼ ਥੀਏਟਰ ਵਿੱਚ ਨਾਟਕ ਆਲਣਾ ਆਪਣੇ ਪਰਾਏ ਖੇਡਿਆ ਜਾਵੇਗਾ। ਉਹਨਾਂ ਕਮਿਊਨਿਟੀ ਨੂੰ ਬੇਨਤੀ ਕੀਤੀ ਕਿ ਪਹਿਲਾਂ ਵਾਂਗ ਇਸ ਨਾਟਕ ਨੂੰ ਵੀ ਸਫਲ ਕਰਨ ਵਿੱਚ ਉਹਨਾਂ ਦੇ ਸਹਿਯੋਗ ਦੀ ਲੋੜ ਹੈ। ਪੇਸ਼ ਹੈ ਟੋਰਾਂਟੋ ਤੋਂ ਚਮਕੌਰ ਮਾਛੀਕੇ ਦੀ ਇੱਕ ਖਾਸ ਰਿਪੋਰਟ। ਅੱਜ ਆਪਾਂ ਸਾਡੇ ਮੀਡੀਆ ਦੇ ਜਿਹੜੇ ਸੱਜਣ ਹੈ ਮਿੱਤਰ ਜਿਹੜੇ ਹਮੇਸ਼ਾ ਪੰਜਾਬੀ ਆਰਟਸ ਐਸੋਸੀਏਸ਼ਨ ਦੇ ਜਿੰਨੇ ਅਸੀਂ ਪਲੇ ਕਰਦੇ ਹਾਂ ਉਹਦੀ ਸਾਡੀ ਫੁੱਲ ਫਲੈਜ ਬਿਨਾਂ ਕਹੇ ਤੋਂ ਮਦਦ ਕਰਦੇ ਆ ਤੇ ਮੈਂ ਪੰਜਾਬੀ ਆਰਟਸ ਐਸੋਸੀਏਸ਼ਨ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜੀ। ਪੰਜਾਬੀ ਆਰਟਸ ਐਸੋਸੀਏਸ਼ਨ ਸਾਡਾ ਗਰੁੱਪ ਪਹਿਲਾਂ ਨਾਲੋਂ ਵੀ ਕਾਫੀ ਵੱਡਾ ਹੋ ਗਿਆ, ਬਹੁਤ ਸਾਰਾ ਯੂਥ ਸਾਡੇ ਨਾਲ ਜੁੜ ਗਿਆ। ਉਸ ਕਰਕੇ ਅਸੀਂ ਇਸ ਦੀ ਐਕਟੀਵਿਟੀਜ਼ ਵੀ ਵਧਾ ਦਿੱਤੀਆਂ, ਜਿਸ ਤਰ੍ਹਾਂ ਅਸੀਂ ਕਾਫੀ ਸਾਰੀਆਂ ਵਰਕਸ਼ਾਪ ਕੀਤੀਆਂ ਇਸ ਸਾਲ, ਈਵਨ ਵਰਚੁਅਲੀ ਵਰਕਸ਼ਾਪ ਵੀ ਕਰਦੇ ਰਹੇ ਹਾਂ ਤੇ ਜੁਲਾਈ 'ਚ ਪਲੇ ਕੀਤੇ ਸੀ ਨਿੱਕੇ ਨਾਟਕ ਵੱਡੀਆਂ ਗੱਲਾਂ। ਤੇ ਹੁਣ ਅਸੀਂ ਇੱਕ ਵੀਕ ਦੇ ਵਿੱਚ 2 ਪਲੇ ਲੈ ਕੇ ਆ ਰਹੇ ਹਾਂ। ਜਿਹੜਾ ਕਿ ਪਹਿਲਾ ਪਲੇ ਹੈ ਜਿਹਦੇ ਵਿੱਚ ਕੁਲਵਿੰਦਰ ਖਹਿਰਾ ਦੀ ਟੀਮ ਤੇ ਪਰਮਜੀਤ ਦਿਓਲ ਨਾਲ ਰਲ ਕੇ ਡਾਕਟਰ ਸਾਹਿਬ ਸਿੰਘ ਦਾ ਪਲੇ ਹੈ ਧੰਨ ਲਿਖਾਰੀ ਨਾਨਕਾ, ਜਿਹਦੇ ਕਿ ਇੰਗਲੈਂਡ 'ਚ ਬਹੁਤ ਸਾਰੇ ਸ਼ੋਅ ਹੋ ਚੁੱਕੇ ਆ, ਇੰਡੀਆ 'ਚ ਬਹੁਤ ਸ਼ੋਅ ਹੋਇਆ, ਹੁਣ ਵੈਂਕੂਵਰ ਹੋ ਰਿਹਾ ਤੇ 16 ਅਕਤੂਬਰ ਨੂੰ ਆਪਾਂ ਉਹਦਾ ਸ਼ੋਅ ਕਰਨਾ। ਉਹਦੇ ਵਾਸਤੇ ਸਾਨੂੰ ਤੁਹਾਡੀ ਮਦਦ ਚਾਹੀਦੀ, ਜਿਹੜਾ ਕਿ ਲੈਸਟਰ ਬੀ ਪੀਅਰਸਨ ਥੀਏਟਰ ਵਿੱਚ ਹੋਏਗਾ। ਤੇ ਉਸਦੇ ਨੈਕਸਟ ਵੀਕ 23 ਅਕਤੂਬਰ ਨੂੰ ਪੰਜਾਬੀ ਆਰਟਸ ਐਸੋਸੀਏਸ਼ਨ ਦਾ ਪਲੇ ਹਿੰਦੀ ਪਲੇ ਦਾ ਪੰਜਾਬੀਕਰਨ ਕੀਤਾ ਗਿਆ ਸਰਬਜੀਤ ਅਰੋੜਾ ਨੇ, ਜਿਹੜਾ ਕਿ ਆਖਰੀ ਬਸੰਤ ਹਿੰਦੀ ਦਾ ਪਲੇ ਹੈ ਤੇ ਉਹਦਾ ਆਲਣਾ ਆਪਣੇ ਪਰਾਏ ਨਾਟਕ ਨਾਂ ਹੈ। ਤੇ ਉਹ ਅਸੀਂ ਸੀਨੀਅਰ ਨੂੰ, ਜਿਹਦੇ 'ਚ ਮੈਂ ਵੀ ਆਉਣਾ, ਕਿ ਜਿਹੜੇ ਸੀਨੀਅਰ ਹੋ ਰਹੇ ਆ ਜਾਂ ਸੀਨੀਅਰ ਹੋ ਚੁੱਕੇ ਆ ਤੇ ਇਕੱਲੇ ਰਹਿੰਦੇ ਆ, ਕਿਸ ਤਰ੍ਹਾਂ ਦੀ ਉਹਨਾਂ ਦੀ ਲਾਈਫ ਹੈ, ਉਹਦੇ ਤੇ ਬਹੁਤ ਹੀ ਵਧੀਆ ਪਲੇ ਤਿਆਰ ਕੀਤਾ। ਓਂਕਾਰਪ੍ਰੀਤ ਨੇ ਗੀਤ ਲਿਖੇ ਆ, ਕੰਮ ਬਹੁਤ ਤੇਜ਼ੀ ਨਾਲ ਹੋ ਰਿਹਾ ਤੇ ਮੇਰੀ ਰਿਕੁਐਸਟ ਹੈ ਕਿ ਹਮੇਸ਼ਾ ਦੀ ਤਰ੍ਹਾਂ ਕਿ ਸਾਡਾ ਮੈਸੇਜ ਵੱਧ ਤੋਂ ਵੱਧ ਘਰਾਂ ਤੱਕ ਪਹੁੰਚਦਾ ਕਰੋ, ਤਾਂ ਕਿ ਦੋਨੋਂ ਸ਼ੋਅ ਸਾਡੇ ਕਾਮਯਾਬ ਰਹਿਣ, ਤਾਂ ਕਿ ਅਸੀਂ ਜਿਹੜਾ ਇੱਕ ਨੌਨ ਪ੍ਰੋਫਿਟੇਬਲ ਜਿਹਾ ਕਾਜ਼ ਆ ਸਾਡਾ ਵੀ ਅਸੀਂ ਪੰਜਾਬੀ ਥੀਏਟਰ ਟੋਰਾਂਟੋ 'ਚ ਜਿੰਦਾ ਰੱਖਣਾ। ਹਰ ਸਾਲ ਅਸੀਂ ਪਲੇ ਕਰਦੇ, ਸਾਨੂੰ 30 ਸਾਲ ਹੋ ਗਏ ਇਹ ਕੰਮ ਸ਼ੁਰੂ ਕੀਤੇ ਨੂੰ ਤੇ ਇਹਨੂੰ ਅਸੀਂ ਕੰਟੀਨਿਊ ਰੱਖਣਾ ਤੇ ਇਹਦੇ 'ਚ ਤੁਹਾਡੀ ਸਪੋਰਟ ਤੋਂ ਬਿਨਾਂ ਤੇ ਸਪਾਂਸਰ ਦੀ ਸਪੋਰਟ ਤੋਂ ਬਿਨਾਂ ਹੋ ਨਹੀਂ ਸਕਦਾ। ਤੁਹਾਡੀ ਸਪੋਰਟ ਸਾਨੂੰ ਹਮੇਸ਼ਾ ਲੋੜੀਂਦੀ ਹੈ ਤੇ ਹਮੇਸ਼ਾ ਹੀ ਤਰ੍ਹਾਂ ਸਾਡੀ ਸਪੋਰਟ ਕਰਿਓ। ਫਿਲਹਾਲ ਵਰਲਡ ਪੰਜਾਬੀ ਨਿਊਜ਼ 'ਚ ਇੰਨਾ ਹੀ। ਹੋਰ ਤਾਜ਼ਾ ਖਬਰਾਂ ਲਈ ਜੁੜੇ ਰਹੋ ਚੜ੍ਹਦੀ ਕਲਾ ਟਾਈਮ ਟੀਵੀ ਦੇ ਨਾਲ। ਮੈਨੂੰ ਦਿਓ ਆਗਿਆ। ਧੰਨਵਾਦ। ਉਹ ਸੰਤਿਆ ਆ ਜੀਐਸਟੀ ਨੇ ਤਾਂ ਦੁਖੀ ਕੀਤਾ ਪਿਆ। ਉਹ ਬੰਤਿਆ ਜੇ ਗੱਡੀ ਲੈਣੀ ਆ ਤਾਂ ਜੀਐਸਟੀ ਤਾਂ ਦੇਣੀ ਪਊ। ਕਾਸ਼ ਕੋਈ ਐਸੀ ਡੀਲ ਮਿਲ ਜਾਵੇ ਕਿ ਜੀਐਸਟੀ ਤੋਂ ਖਹਿੜਾ ਛੁੱਟ ਜੇ। ਫੇਰ ਤਾਂ ਇਸ ਹਫਤੇ ਸੁਖੀ ਬਾਟ ਮੋਟਰਸ ਆ ਜਾਓ ਤੇ ਰਿਲੈਕਸ, ਕਿਉਂਕਿ ਸੁਖੀ ਬਾਟ ਮੋਟਰਸ ਪੇ ਕਰਨਗੇ ਜੀਐਸਟੀ ਟੈਕਸ ਅਤੇ ਮਿਲੇਗਾ ਮੌਕਾ